हेलो फ्रेंड्स, साਰਿਆਂ ਦਾ ਪਿਆਰ ਭਰਾ ਸਤਿ ਸ੍ਰੀ ਅਕਾਲ। ਫਿਰ ਤੋਂ ਵੈਲਕਮ ਹੈ ਮੇਰੇ ਟਿਊਬਕਾਸਟ ਚੈਨਲ ਦੇ ਉੱਤੇ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਅੱਜ ਦੀ ਵੀਡੀਓ ਜਿੱਦਾਂ ਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਕਿਹਾ ਸੀ ਕਿ ਤੁਸੀਂ ਆਊਟਲੁੱਕ ਦੀ ਆਈਡੀ ਸਾਨੂੰ ਕ੍ਰੀਏਟ ਕਰਨ ਦੱਸੀ। ਤੇ ਆਊਟਲੁੱਕ ਦੇ ਵਿੱਚ ਆਪਣਾ ਜਿਹੜਾ ਤੁਸੀਂ ਉਹਦੇ ਵਿੱਚ ਜਿਹੜਾ ਕੈਲੰਡਰ ਯੂਜ਼ ਕਰਦੇ ਆ, ਉਹਦੇ ਵਿੱਚ ਆਪਣੀ ਅਪਾਇੰਟਮੈਂਟ ਕਿੱਦਾਂ ਜਿਹੜੀ ਫਿਲਅਪ ਕਰ ਸਕਦੇ ਹਾਂ, ਉਹਦੇ ਵਿੱਚ ਕਿੱਦਾਂ ਮਤਲਬ ਕਿ ਅਸੀਂ ਫਿਲਅਪ ਕਰ ਸਕਦੇ ਹਾਂ ਆਪਣੀ ਕੋਈ ਵੀ ਅਪਾਇੰਟਮੈਂਟ, ਜਾਂ ਡਾਕਟਰ ਦੀ ਅਪਾਇੰਟਮੈਂਟ ਹੈ ਜਾਂ ਸਾਡੀ ਫਲਾਈਟ ਦੀ ਅਪਾਇੰਟਮੈਂਟ, ਅਸੀਂ ਉਹਨੂੰ ਕਿੱਦਾਂ ਐਡ ਕਰ ਸਕਦੇ ਹਾਂ। ਅਤੇ ਉਸ 'ਤੇ ਵੀਡੀਓ ਇੱਕ ਇਨਫੋਰਮੇਸ਼ਨ ਵੀਡੀਓ ਤੁਹਾਨੂੰ ਚਾਹੀਦੀ ਸੀ, ਉਹ ਅਸੀਂ ਅੱਜ ਸਟੈਪ ਬਾਏ ਸਟੈਪ ਐਕਸਪਲੇਨ ਕਰਾਂਗੇ। ਅਤੇ ਸਾਡੇ ਨਾਲ ਇੱਦਾਂ ਹੀ ਬਣੇ ਰਹੋ। ਜਿਹੜੀ ਇਸ ਵੀਡੀਓ ਅਸੀਂ ਕ੍ਰੀਏਟ ਕਰਨ ਜਾ ਰਹੇ ਹਾਂ, ਇਹ ਤੁਹਾਡੇ ਲਈ ਸਪੈਸ਼ਲ ਹੈ। ਜਿੱਦਾਂ ਅਸੀਂ ਆਊਟਲੁੱਕ ਦੇ ਵਿੱਚ ਜਿਹੜਾ ਕੈਲੰਡਰ ਯੂਜ਼ ਕਰਦੇ ਹਾਂ, ਉਹਦੇ ਵਿੱਚ ਆਪਣੀ ਜਿਹੜੀ ਵੀ ਇੰਪੋਰਟੈਂਟ ਕੋਈ ਵੀ ਅਪਾਇੰਟਮੈਂਟ ਹੈ ਜਾਂ ਇੰਪੋਰਟੈਂਟ ਕੋਈ ਵੀ ਤੁਹਾਡੀ ਡਾਕਟਰ ਦਾ ਨਾਮ ਅਪਾਇੰਟਮੈਂਟ ਹੈ ਜਾਂ ਕੁਝ ਤੁਹਾਡੀ ਕਿਤੇ ਜਰਨੀ ਹੈ, ਹੁਣ ਤੁਸੀਂ ਕਿੱਦਾਂ ਐਡ ਕਰ ਸਕਦੇ ਹੋ। ਚਲੋ ਚੱਲਦੇ ਹਾਂ ਵੀਡੀਓ ਦੇ ਵਿੱਚ, ਦੇਖਦੇ ਹਾਂ ਤੁਸੀਂ ਆਪਣੀ ਅਪਾਇੰਟਮੈਂਟ ਨੂੰ ਕੈਲੰਡਰ ਵਿੱਚ ਕਿੱਦਾਂ ਐਡ ਕਰ ਸਕਦੇ ਹੋ। ਸੋ ਚਲੋ ਚੱਲਦੇ ਹਾਂ ਅਸੀਂ ਵੀਡੀਓ ਦੇ ਵਿੱਚ ਐਕਸਪਲੇਨ ਕਰਦੇ ਹਾਂ ਕਿ ਤੁਹਾਨੂੰ ਜਿਹੜੇ ਤੁਹਾਡੇ ਅਪਾਇੰਟਮੈਂਟ ਤੁਸੀਂ ਉਹਨੂੰ ਕੈਲੰਡਰ ਦੇ ਵਿੱਚ ਆਊਟਲੁੱਕ ਦੇ ਵਿੱਚ ਕਿੱਦਾਂ ਐਡ ਕਰ ਸਕਦੇ ਹੋ। ਅਤੇ ਪਹਿਲਾਂ ਤਾਂ ਅਸੀਂ ਆਪਣਾ ਬਰਾਊਜ਼ਰ ਓਪਨ ਕਰਾਂਗੇ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋਵੋ। ਮੈਂ ਆਲਰੇਡੀ ਤੁਹਾਨੂੰ ਪਤਾ ਜ਼ਿਆਦਾ ਕ੍ਰੋਮ ਯੂਜ਼ ਕਰਦਾ ਵਾਂ। ਅਸੀਂ ਕਰਾਂਗੇ ਆਪਣਾ ਅਕਾਊਂਟ ਨੂੰ ਸਾਈਨ ਇਨ, ਅਤੇ ਆਲਰੇਡੀ ਜਿਹੜੀ ਮੇਰੀ ਈਮੇਲ ਸ਼ੋ ਹੁੰਦੀ ਪਈ ਆ। ਮੈਂ ਮੇਰਾ ਪਾਸਵਰਡ ਸੇਵ ਕਰਕੇ ਰੱਖਿਆ ਸੀ, ਤੁਸੀਂ ਆਪਣਾ ਇੱਥੇ ਪਾਸਵਰਡ ਐਂਟਰ ਕਰ ਸਕਦੇ ਹੋ। ਉਹਨੂੰ ਪਾਸਵਰਡ ਨੂੰ ਐਂਟਰ ਕਰਕੇ ਅਤੇ ਫਿਰ ਤੁਸੀਂ ਸਾਈਨ ਇਨ ਕਰ ਦੇਣਾ। ਸਟੇ ਇਨ ਸਾਈਨ ਇਨ, ਯਾ I want stay in an email address। ਸੋ ਹੁਣ ਪਹਿਲਾ ਡੈਸ਼ਬੋਰਡ ਆ ਗਿਆ ਆਊਟਲੁੱਕ ਦਾ, ਅਤੇ ਤੁਸੀਂ ਆਲਰੇਡੀ ਦੇਖ ਸਕਦੇ ਹੋ ਕਿ ਨੋਰਮਲ ਇੱਥੇ ਡੈਸ਼ਬੋਰਡ ਓਪਨ ਹੋ ਗਿਆ। ਜੋ ਵੀ ਬਲਾ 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 ਜੋ ਵੀ ਈਮੇਲ ਆਉਂਦੀਆਂ ਨੇ, ਨੋਰਮਲ ਸਾਨੂੰ ਈਮੇਲ ਆ ਚੁੱਕੀਆਂ ਨੇ, ਜੋ ਵੀ ਤੁਸੀਂ ਦੇਖ ਸਕਦੇ ਹੋ ਆਲਰੇਡੀ। ਅਤੇ ਹੁਣ ਜਿਹੜਾ ਅਸੀਂ ਆਪਣੀ ਅਪਾਇੰਟਮੈਂਟ ਐਂਟਰ ਕਰਨੀ, ਤੁਸੀਂ ਆਪਣੇ ਫੋਨ ਦੇ ਵਿੱਚ ਤੁਹਾਨੂੰ ਵੀਡੀਓ ਚਾਹੀਦੀ, ਮੈਂ ਉਹ ਵੀ ਤੁਹਾਡੇ ਲਈ ਵੀਡੀਓ ਬਣਾ ਮਤਲਬ ਕਿ ਸਕਰੀਨ ਰਿਕਾਰਡਿੰਗ ਦੇ ਵਿੱਚ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗਾ। ਤੁਸੀਂ ਫੋਨ 'ਚ ਕਿੱਦਾਂ ਆਪਣੇ ਇੰਟਰਵਿਊ ਨੂੰ ਐਡ ਕਰ ਸਕਦੇ ਹੋ। ਹੁਣ ਇਸ ਟਾਈਮ ਅਸੀਂ ਕੰਪਿਊਟਰ ਦੇ ਵਿੱਚ ਬੈਠੇ ਹਾਂ। ਜਦੋਂ ਤੁਸੀਂ ਆਫਿਸ ਦੇ ਵਿੱਚ ਕੰਮ ਕਰਦੇ ਹੋ, ਕੋਈ ਵੀ ਤੁਹਾਡਾ ਜੇ ਤੁਹਾਡਾ ਆਫਿਸ ਦੇ ਵਿੱਚ ਕਈ ਵਾਰੀ ਬੰਦਾ ਫੋਕਸ ਕੰਮ 'ਤੇ ਹੁੰਦਾ ਜ਼ਿਆਦਾ, ਅਤੇ ਬੰਦਾ ਭੁੱਲ ਜਾਂਦਾ ਨਾ ਕਿ ਕੋਈ ਅਪਾਇੰਟਮੈਂਟ ਹੋਏ ਡਾਕਟਰ ਦੇ ਨਾਲ, ਜਾਂ ਕੋਈ ਫੈਮਿਲੀ ਫੰਕਸ਼ਨ ਹੋਏ, ਜਾਂ ਕਿਤੇ ਜਾਣਾ ਹੋਏ ਤੁਸੀਂ। ਅਤੇ ਆਪਣੀ ਆਲਰੇਡੀ ਤੁਸੀਂ ਜਦੋਂ ਆਊਟਲੁੱਕ ਡੈਸ਼ਬੋਰਡ 'ਤੇ ਆ ਜਾਂਦੇ ਹੋ, ਅਤੇ ਨੋਰਮਲ ਤੁਸੀਂ ਸਾਈਡ 'ਤੇ ਦੇਖ ਸਕਦੇ ਹੋ ਇੱਕ ਇੱਥੇ ਕੈਲੰਡਰ ਤੁਹਾਨੂੰ ਸ਼ੋ ਹੁੰਦਾ ਹੋਏਗਾ। ਜਦੋਂ ਇਹਦਾ ਕੈਲੰਡਰ ਸ਼ੋ ਹੁੰਦਾ, ਉਹਦੇ ਵਿੱਚ ਆਲਰੇਡੀ ਤੁਸੀਂ ਕੁਛ ਵੀ ਦੇਖ ਸਕਦੇ ਹੋ। ਤੁਸੀਂ ਆਪਣਾ ਵਰਕ ਹੈ ਵੀਕ ਦੇਖ ਸਕਦੇ ਹੋ, ਜਿੱਦਾਂ ਵੀ ਤੁਸੀਂ ਚੇਂਜ ਕਰਨਾ, ਤੁਸੀਂ ਅੱਜ ਦੇ ਦਿਨ ਚੇਂਜ ਕਰਨਾ, ਅੱਜ ਦੇ ਦਿਨ ਕੋਈ ਚੇਂਜ ਕਰ ਸਕਦੇ ਹੋ। ਐਜ਼ ਏ ਵੀਕਲੀ ਵੀ ਕਰ ਸਕਦੇ ਹੋ, ਮੰਥਸ ਵੀ ਕਰ ਸਕਦੇ ਹੋ, ਮਤਲਬ ਕਿ 1 ਮਹੀਨੇ ਵਾਲਾ ਵੀ ਚੇਂਜ ਕਰ ਸਕਦੇ ਹੋ। ਜਿੱਦਾਂ ਮੈਂ ਆਲਰੇਡੀ 1 ਮਹੀਨੇ ਦਾ ਰਹਿਣ ਦਿੰਦਾ, ਫਿਰ ਥੋੜ੍ਹਾ ਜਿਹਾ ਨਾ ਫੋਕਸ ਰਹਿੰਦਾ ਬੰਦੇ ਦਾ ਕਿ ਪੂਰੇ ਮਹੀਨੇ ਦੇ ਵਿੱਚ ਤੁਹਾਡੇ ਡੀਨਸ ਕੀ ਹੈ, ਤੁਹਾਡਾ ਕੰਮ ਦਾ ਪਲਾਨ ਕੀ ਹੈ। ਅਤੇ ਆਲਰੇਡੀ ਜਿੱਦਾਂ ਕੱਲ੍ਹ ਸੰਡੇ, ਕੱਲ੍ਹ ਸਾਡੇ ਆ ਬਰਥਡੇ ਪਾਰਟੀ ਨਾ, ਥੋੜ੍ਹਾ ਅਸੀਂ ਜਾਣਾ ਕੱਲ੍ਹ ਬਰਥਡੇ ਪਾਰਟੀ 'ਤੇ। ਅਤੇ ਮੈਂ ਉਹਨੂੰ ਰਿਮੈਂਬਰ ਰੱਖਣ ਵਾਸਤੇ, ਜਿੱਦਾਂ ਆਲਰੇਡੀ ਕੱਲ੍ਹ ਮੈਂ ਹੋਮ ਆਫਿਸ 'ਤੇ ਕੰਮ ਵੀ ਕਰਨਾ ਥੋੜ੍ਹਾ, ਅਤੇ ਉਹਨੂੰ ਆਲਰੇਡੀ ਰੱਖਣ ਵਾਸਤੇ ਮੈਂ ਇੱਥੇ ਕਰਾਂਗਾ ਨਿਊ ਈਵੈਂਟ 'ਤੇ ਕਲਿੱਕ। ਤੁਸੀਂ ਨਿਊ ਈਵੈਂਟ 'ਤੇ ਕਲਿੱਕ ਕਰੋਗੇ, ਫਿਰ ਇੱਥੇ ਤੁਸੀਂ ਚੂਜ਼ ਕਰ ਸਕਦੇ ਹੋ ਆਪਣੀ ਡੇਟ। ਹੁਣ ਅਸੀਂ ਕੱਲ੍ਹ ਜਾਣਾ। ਹੁਣ ਇੱਥੇ ਤੁਸੀਂ ਜਿਹੜਾ ਵੀ ਦੱਸਣਾ ਕਿ ਤੁਹਾਨੂੰ ਉਹ ਕਿਦੋਂ ਰਿਮੈਂਬਰ ਕਿਦੋਂ ਕਰਾਏ ਨਾ, ਕਿ ਤੁਸੀਂ ਫੋਨ ਦੇ ਵਿੱਚ ਤੁਹਾਨੂੰ ਕਿਦੋਂ ਰਿਮੈਂਬਰ ਕਰਵਾਏ। ਫਿਰ ਤੁਸੀਂ ਇੱਥੇ ਜਿੱਦਾਂ ਹੁਣ ਅਸੀਂ ਪਾਰਟੀ ਹੈਗੀ ਸਾਡੀ 2 ਕੁ ਵਜੇ, ਪਰ ਸਾਨੂੰ ਜੇ 12 ਕੁ ਵਜੇ, ਕਿਉਂਕਿ ਥੋੜ੍ਹਾ ਬੰਦੇ ਨੇ ਫਰੈਸ਼ ਵੀ ਹੋਣਾ ਹੁੰਦਾ, ਥੋੜ੍ਹਾ ਵੀ ਕਰਨਾ ਹੁੰਦਾ, ਅਤੇ ਥੋੜ੍ਹਾ ਅਸੀਂ ਉੱਥੇ ਸਪੈਂਡ ਕਰਾਂਗੇ ਇੰਨਾ ਟਾਈਮ। 6 ਵਜੇ ਤੱਕ ਉੱਥੇ ਅਸੀਂ ਰਹਾਂਗੇ, 2 ਵਜੇ ਸਟਾਰਟਿੰਗ ਹੈ, 6 ਵਜੇ ਤੱਕ ਉੱਥੇ ਅਸੀਂ ਰਹਾਂਗੇ ਅਤੇ ਲੰਚ ਦਾ। ਫਿਰ ਉਹਦੇ ਵਿੱਚ ਨੋਰਮਲੀ ਤੁਸੀਂ ਇੱਥੇ ਆਪਣਾ ਐਡ ਟਾਈਟਲ ਚੂਜ਼ ਕਰਨਾ। ਜਿੱਦਾਂ ਨੋਰਮਲੀ ਮੈਂ ਸ਼ੇਅਰ ਕਰਦਾ ਮੈਂ ਆਪਣੀ ਵਾਈਫ ਦੇ ਨਾਲ ਵੀ ਸ਼ੇਅਰ ਕਰਦਾ ਵਾਂ, ਕਿ ਫਿਰ ਆਟੋਮੈਟਿਕਲੀ ਸਾਡੀ ਜਿਹੜੀ ਅਪਾਇੰਟਮੈਂਟ ਹੈ ਆਟੋਮੈਟਿਕਲੀ ਕਵਰ ਅਪ ਹੋ ਜਾਂਦੀ। ਜੇ ਮੈਂ ਕੁਛ ਐਡ ਕਰਦਾ, ਉਹ ਵੀ ਚੈੱਕ ਆਊਟ ਕਰ ਸਕਦੀ ਮੇਰੇ ਕੈਲੰਡਰ 'ਤੇ। ਮੈਂ ਆਲਰੇਡੀ ਇੱਥੇ ਲਿਖਦਾ ਹੈਗਾ ਮਾਥੀਓ ਮੇਰਾ ਛੋਟਾ ਨੈਫੇ ਆ, ਉਹਦਾ WhatsApp ਪਾਰਟੀ ਹੈ, ਅਤੇ ਉਸ ਲਈ ਮੈਂ ਐਡ ਜੈਸੇ ਇਨਫੋਰਮੇਸ਼ਨ ਵਾਸਤੇ ਕਿ ਜੇ ਮਤਲਬ ਕਿ ਕੋਈ ਵੀ ਮੇਰਾ ਕੈਲੰਡਰ ਦੇਖ ਸਕੇ। ਜਿੱਦਾਂ ਮੈਂ ਕੈਲੰਡਰ ਦੇ ਵਿੱਚ ਮੈਨੂੰ ਮਤਲਬ ਕਿ ਰਿਮੈਂਬਰ ਆਏ, ਅਤੇ ਉਹਦੇ ਵਿੱਚ ਆਲਰੇਡੀ ਲਿਖਿਆ ਹੈ ਕਿ ਬਰਥਡੇ ਪਾਰਟੀ ਜਿਹੜੀ ਉਹ ਮਤੀਓ ਦੀ ਹੈ। ਫਿਰ ਆਲਰੇਡੀ ਬੰਦੇ ਦੇ ਮਾਈਂਡ ਦੇ ਵਿੱਚ ਆ ਜਾਂਦਾ ਕਿ ਹਾਂ ਮੈਂ ਬਰਥਡੇ ਪਾਰਟੀ 'ਤੇ ਜਾਣਾ।
ਤੇ ਉਹਨੂੰ ਆਲਰੇਡੀ ਤੁਸੀਂ ਜੇ ਲੋਕੇਸ਼ਨ ਹੈ, ਤੁਸੀਂ ਲੋਕੇਸ਼ਨ ਵੀ ਇੱਥੇ ਐਡ ਕਰ ਸਕਦੇ ਹੋ। ਲੋਕੇਸ਼ਨ ਮੈਂ ਇੱਥੇ ਬਲੌਕ ਕੀਤੀ ਹੈ, ਮੈਂ ਆਲਰੇਡੀ ਲੋਕੇਸ਼ਨ ਲਿਖ ਸਕਦਾ ਵਾਂ। ਸੋ ਹਾਈਡਲਬਰਗ ਖਾਸੋ, ਜਾਂ ਫੋਰ ਐਗਜ਼ਾਮਪਲ ਹੈ ਤੁਸੀਂ ਆਪਣੀ ਲੋਕੇਸ਼ਨ ਕਿਤੇ ਵੀ ਸੇਵ ਕਰ ਸਕਦੇ ਹੋ। ਜਦੋਂ ਤੁਸੀਂ ਮਤਲਬ ਕਿ ਡਿਜ਼ਨੀ ਲੈਂਡ ਜਾਣਾ ਹੋਏ ਫਰਾਂਸ ਦੇ ਵਿੱਚ, ਜਾਂ ਤੁਸੀਂ ਤੁਹਾਡੀ ਫਲਾਈਟ ਹੋਏ, ਤੁਸੀਂ ਇੱਥੇ ਐਜ਼ ਲਿਖ ਸਕਦੇ ਹੋ ਤੁਹਾਡੀ ਫਲਾਈਟ ਹੈ ਅਤੇ ਇੰਨੀ ਮਤਲਬ ਕਿ ਤੁਹਾਡੀ 11 ਤੋਂ ਫਲਾਈਟ ਜਾਣੀ ਹੈ, ਤੁਸੀਂ ਕਦੋਂ ਵਾਪਸ ਆਉਣਾ, ਉਹਨੂੰ ਆਲਰੇਡੀ ਆਪਣਾ ਜਿਹੜਾ ਪਲਾਨ ਜਿੱਦਾਂ ਤੁਸੀਂ ਕਰ ਸਕਦੇ ਹੋ ਆਲਰੇਡੀ ਐਡ ਨਾ। ਇੱਥੇ ਓਪਸ਼ਨਲ ਹੈ, ਤੁਸੀਂ ਓਪਸ਼ਨਲ ਜਿੱਦਾਂ ਕੁਛ ਵੀ ਇਨਫੋਰਮੇਸ਼ਨ ਐਡ ਕਰਨੀ ਹੈ ਕਿ ਜਿਹੜਾ ਤੁਹਾਨੂੰ ਮਤਲਬ ਕਿ ਬਰਥਡੇ ਗਿਫਟ ਤੁਸੀਂ ਖਰੀਦਣਾ ਹੋਏ, ਜਾਂ ਤੁਹਾਡਾ ਕਿਸੇ ਵੀ ਟੌਪਿਕ 'ਤੇ ਡਾਕਟਰ ਦੀ ਇੰਟਰਵਿਊ ਹੈ, ਡਾਕਟਰ ਦੀ ਅਪੋਇੰਟਮੈਂਟ ਤੋਂ ਪਹਿਲਾਂ ਤੁਸੀਂ ਆਪਣਾ ਕਰੋਨਾ ਟੈਸਟ ਕਰਨਾ ਹੈ, ਜਾਂ ਕੁਛ ਵੀ ਹੋ ਸਕਦਾ ਹੈ ਨਾ, ਤੁਸੀਂ ਆਪਣਾ ਨੋਟਿਸ ਇੱਥੇ ਐਡ ਕਰ ਸਕਦੇ ਹੋ, ਕੁਛ ਵੀ ਐਟਸੈਟਰਾ ਕੁਛ ਵੀ। ਹੁਣ ਜੈਸਾ ਮੇਰੇ ਕੋਲ ਕੋਈ ਨੋਟਿਸ ਨਹੀਂ ਹੈਗਾ, ਆਲਰੇਡੀ ਮੈਨੂੰ ਲੋੜ ਨਹੀਂ ਹੈਗੀ। ਅਤੇ ਜੇ ਤੁਹਾਨੂੰ ਕਰਨਾ, ਜੇ ਤੁਹਾਡੇ ਨਾਲ ਕੋਈ ਤੁਹਾਡਾ ਨੋਟਿਸ, ਤੁਸੀਂ ਨੋਟਿਸ ਐਡ ਕਰਨਾ ਚਾਹੁੰਦੇ ਹੋ ਕਿ ਤੁਹਾਡੀ ਮਤਲਬ ਕਿ ਡਾਕਟਰ ਦੀ ਅਪੋਇੰਟਮੈਂਟ ਹੈ, ਉਸ ਤੋਂ ਪਹਿਲਾਂ ਮੈਂ ਬਰੱਸ਼ ਕਰਨਾ, ਜੇ ਟੀਥ ਚੈੱਕਅਪ ਕਰਵਾਉਣ ਜਾ ਰਹੇ ਹੋ ਬਰੱਸ਼ ਕਰਨਾ, ਜਾਂ ਤੁਸੀਂ ਆਪਣਾ ਬਲੱਡ ਟੈਸਟ ਕਰਵਾਉਣ ਜਾ ਰਹੇ ਹੋ, ਤਾਂ ਤੁਹਾਨੂੰ ਕੁਛ ਖਾਣਾ ਨਹੀਂ ਹੈਗਾ, ਤੁਸੀਂ ਆਲਰੇਡੀ ਇੱਥੇ ਰਿਮੈਂਬਰ ਦੇ ਵਿੱਚ ਆਪਣਾ ਜਿਹੜਾ ਨੋਟਿਸ ਹੈ ਉਹ ਐਡ ਕਰ ਸਕਦੇ ਹੋ। ਫਿਰ ਆਲਰੇਡੀ ਜੇ ਤੁਸੀਂ ਪ੍ਰਾਈਵੇਟ ਰੱਖਣਾ, ਪ੍ਰਾਈਵੇਟ ਵੀ ਰੱਖ ਸਕਦੇ ਹੋ, ਤੁਸੀਂ ਤੇ ਕਲਿੱਕ ਕਰੋਗੇ ਤੁਹਾਡਾ ਪ੍ਰਾਈਵੇਟ ਹੋ ਜਾਏਗਾ, ਸਿਰਫ ਤੁਸੀਂ ਹੀ ਚੈੱਕ ਕਰ ਸਕਦੇ ਹੋ, ਤੁਹਾਡਾ ਹੋਰ ਕੋਈ ਨਹੀਂ ਚੈੱਕ ਕਰ ਸਕਦਾ। ਅਤੇ ਪਰਸਨਲੀ ਹੁੰਦਾ ਤੁਹਾਡਾ ਅਕਾਊਂਟ ਹੈ, ਇਸ ਤੋਂ ਇਲਾਵਾ ਕੋਈ ਨਹੀਂ ਚੈੱਕ ਕਰ ਸਕਦਾ, ਕਿਉਂਕਿ ਮੈਂ ਯੂਜ਼ ਕਰਦਾ ਮੈਂ ਐਜ਼ ਏ ਆਪਣਾ ਪਰਸਨਲ ਅਕਾਊਂਟ, ਆਪਣੀ ਫੈਮਿਲੀ ਦੇ ਨਾਲ ਸ਼ੇਅਰ, ਜਿੱਦਾਂ ਆਪਣੀ ਵਾਈਫ ਦੇ ਨਾਲ ਸ਼ੇਅਰ, ਕਿਉਂਕਿ ਸਾਡੀ ਅਪੋਇੰਟਮੈਂਟ ਕਿਤੇ ਵੀ ਹੋਏ ਸਾਨੂੰ ਬੁੱਕ ਕਰਨੀ ਪੈਂਦੀ ਆਲਰੇਡੀ, ਉਹ ਵੀ ਚੈੱਕਅਪ ਕਰ ਸਕਦੀ, ਕਿਉਂਕਿ ਕਿਸ ਟਾਈਮ ਮੈਂ ਭੁੱਲ ਜਾਂਦਾ ਫਿਰ ਉਹ ਮੈਨੂੰ ਰਿਮੈਂਬਰ ਕਰਵਾ ਸਕਦੀ ਹੈ। ਅਸੀਂ ਕਸਟਮਾਈਜ਼ ਕਰ ਸਕਦੇ ਹੋ ਤੁਸੀਂ ਕੋਈ ਵੀ ਕੈਟਾਗਰੀ ਦੇ ਵਿੱਚ, ਜੇ ਜ਼ਿਆਦਾ ਜ਼ਰੂਰੀ ਹੈ ਰੈੱਡ ਕੈਟਾਗਰੀ ਦੇ ਵਿੱਚ ਤੁਸੀਂ ਕਰ ਸਕਦੇ ਹੋ ਕੋਈ ਵੀ ਕੈਟਾਗਰੀ, ਜਿੱਦਾਂ 12 ਵਜੇ ਤੋਂ ਪਹਿਲਾਂ 15 ਮਿੰਟ ਉਹ ਤੁਹਾਨੂੰ ਰਿਮੈਂਬਰ ਕਰਵਾਏ, ਜਾਂ 1 ਘੰਟਾ ਤੁਸੀਂ ਇੱਥੇ ਅਲਾਰਮ ਵੀ ਲਗਾ ਸਕਦੇ ਹੋ। ਅਤੇ ਸ਼ਡਿਊਲ ਹੁਣ ਆਲਰੇਡੀ ਮੈਂ ਬਿਜ਼ੀ ਲਗਾਇਆ ਕਿ ਮੈਂ ਬਿਜ਼ੀ ਰਹਿਣਾ 12 ਵਜੇ ਤੋਂ ਲੈ ਕੇ ਜੋ 6 ਵਜੇ ਤੱਕ ਸ਼ਾਮ ਦਾ ਹੈ, ਮੇਰਾ ਬਿਜ਼ੀ ਰਹੇਗਾ। ਅਤੇ ਜੇ ਤੁਸੀਂ ਪੂਰੇ ਦਿਨ ਦਾ ਲਾਉਣਾ, ਫਿਰ ਪੂਰੇ ਦਿਨ ਦਾ ਤੁਸੀਂ ਆਲਰੇਡੀ ਇੱਥੇ ਚੂਜ਼ ਕਰ ਸਕਦੇ ਹੋ, ਉਹਨੂੰ ਔਨ ਕਰੋਗੇ ਪੂਰਾ ਦਿਨ ਦਾ, ਫਿਰ ਆਟੋਮੈਟਿਕਲੀ ਜਿਹੜਾ ਟਾਈਮਿੰਗ ਉਹ ਹੋ ਜਾਏਗਾ। ਫਿਰ ਅਸੀਂ ਸਿਰਫ ਇਹਨੂੰ ਇੰਨਾ ਕਰਕੇ ਇਹਨੂੰ ਕਰ ਦਾਂਗੇ ਸੇਵ। ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਜਦੋਂ ਵੀ ਮੈਂ ਤੁਸੀਂ ਵਰਕ ਵੀਕ 'ਤੇ ਕਲਿੱਕ ਕਰਾਂਗਾ, ਹੁਣ ਤੁਸੀਂ ਦੇਖ ਸਕਦੇ ਹੋ ਅਤੇ ਆਲਰੇਡੀ ਸ਼ੋ ਹੁੰਦਾ ਪਿਆ। ਮੈਂ ਜਿੱਦਾਂ ਹੀ ਇਸ 'ਤੇ ਕਲਿੱਕ ਕਰਾਂਗਾ ਆਲਰੇਡੀ ਮੈਨੂੰ ਆ ਜਾਏਗਾ ਕਿੱਦਾਂ ਕਿੰਨੇ ਵਜੇ ਮੈਂ ਜਾਣਾ ਹੈ, ਮੈਨੂੰ ਉਹਨੇ 15 ਮਿੰਟ ਪਹਿਲਾਂ ਰਿਮੈਂਬਰ ਕਰਨਾ ਹੈ, ਫਿਰ ਉਹ ਈਵੈਂਟ ਦਾ ਮੈਨੂੰ ਉਹਨੇ ਸ਼ੋਅ ਕਰ ਦੇਣਾ। ਸਿਰਫ ਤੁਸੀਂ ਇੱਦਾਂ ਹੀ ਨੋਰਮਲ ਈਜ਼ੀ ਐਡ ਕਰ ਸਕਦੇ ਹੋ ਆਪਣੇ, ਕਦੇ ਵੀ ਤੁਹਾਨੂੰ ਮਤਲਬ ਕਿ ਭੁੱਲ ਜਾਂਦਾ ਹੈ ਕੰਮ ਕਰਦੇ ਕਰਦੇ, ਤੁਹਾਡਾ ਕੰਮ 'ਤੇ ਫੋਕਸ ਹੁੰਦਾ, ਆਪਣੀਆਂ ਸਿਰਫ ਜਿਹੜੀਆਂ ਪਰਸਨਲ ਇੰਟਰਵਿਊ ਹੁੰਦੀਆਂ ਨੇ, ਪਰਸਨਲ ਅਪਾਇੰਟਮੈਂਟ ਹੁੰਦੀਆਂ, ਉਹਨੂੰ ਵੀ ਤੁਸੀਂ ਇੱਦਾਂ ਐਡ ਕਰਕੇ ਰਿਮੈਂਬਰ ਰੱਖ ਸਕਦੇ ਹੋ। ਅਤੇ ਸਿਰਫ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਸੀ, ਅਤੇ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ। ਆਈ ਹੋਪ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ, ਅਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਚੈਨਲ ਨੂੰ ਪਲੀਜ਼ ਆਪਣੀ ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਿਆ ਕਰੋ, ਕਿ ਤਾਂ ਕਿ ਸਾਨੂੰ ਵੀ ਮੋਟੀਵੇਸ਼ਨ ਮਿਲ ਸਕੇ। ਸਾਨੂੰ ਜਦੋਂ ਵੀ ਤੁਸੀਂ ਸਬਸਕ੍ਰਾਈਬ ਕਰਦੇ ਹੋ, ਜਾਂ ਲਾਈਕ ਕਰਦੇ ਹੋ, ਜਾਂ ਕਮੈਂਟ ਕਰਦੇ ਹੋ, ਸਾਨੂੰ ਮੋਟੀਵੇਸ਼ਨ ਮਿਲਦੀ ਹੈ, ਫਿਰ ਅਸੀਂ ਹੋਰ ਪ੍ਰਪੇਅਰ ਕਰਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਨੈਕਸਟ ਵੀਡੀਓ ਤੋਂ ਹੋਰ ਬੈਟਰ ਲੈ ਕੇ ਆਈਏ। ਅਤੇ ਜੇ ਕੋਈ ਵੀ ਕਮੀ ਪੇਸ਼ੀ ਹੁੰਦੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਆ ਕਰੋ, ਅਸੀਂ ਅਤੇ ਉਹਨੂੰ ਦੂਰ ਕਰਾਂਗੇ, ਅਤੇ ਹੋ ਸਕੇ ਵੀਡੀਓ ਜਿੰਨੀ ਹੋ ਸਕਦਾ ਉਨੀ ਵਧੀਆ ਤੋਂ ਵਧੀਆ ਤੁਹਾਨੂੰ ਕੁਆਲਿਟੀ ਦੇ ਵਿੱਚ ਅਪਲੋਡ ਕੀਤੀ ਜਾਏਗੀ। ਅਤੇ ਚਲੋ ਠੀਕ ਹੈ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਹੁਣ ਨੈਕਸਟ ਵੀਡੀਓ ਤੁਹਾਨੂੰ ਜੋ ਵੀ ਤੁਹਾਨੂੰ ਟੋਪਿਕ 'ਤੇ ਚਾਹੀਦੀ ਹੈ ਕਮੈਂਟ ਦੇ ਵਿੱਚ ਮੈਨੂੰ ਕਮੈਂਟ ਕਰਕੇ ਦੱਸਿਓ, ਅਤੇ ਉਹੀ ਅਸੀਂ ਨੈਕਸਟ ਵੀਡੀਓ ਅਪਲੋਡ ਕੀਤੀ ਜਾਏਗੀ। ਓਕੇ ਜੀ, ਬਾਏ।